10 ਲੱਖ ਦੀ ਰੇਂਜ ਵਿੱਚ ਤੁਹਾਡੇ ਲਈ ਨਵੀਂ ਲਿਸਟਿੰਗ ਲੈ ਕੇ ਆਏ ਹਾਂ। ਫੁੱਲੀ ਰੈਨੋਵੇਟਡ ਘਰ ਜਿਸ ਵਿੱਚ 7 ਬੈਡਰੂਮ, ਵਾਸ਼ਰੂਮਸ, ਬਹੁਤ ਸੋਹਣੀ ਕਿਚਨ ਆ ਜਿਸ ਵਿੱਚ ਕੁਆਰਟਸ ਕਾਊਂਟਰਟੌਪ ਲੱਗੇ ਹੋਏ ਆ। ਅੱਜ ਆਪਾਂ ਘਰ ਦਾ ਟੂਰ ਲੈਂਦੇ ਆ। Come and join me in open house coming Saturday, Sunday 2 p.m. to 4 p.m. Call me for more information 204-881-7301. Thank you.